थाना पे जुर्म तो हमारा खतरा हाय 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 थाना मजदूरों का एक जिंदाबाद साड़ी मांग है कि जेड़ा जनरल डवैर वांगू हुक्म देंदा एस डी एम करनाल का उहदे ते 302 का जेड़ा परचा दर्ज होना चाहिए। ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਅਤੇ ਹਰਿਆਣੇ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਸ ਤਰ੍ਹਾਂ ਵੀ ਤੁਸੀਂ ਸਰਕਾਰ ਕਿਸਾਨਾਂ ਦੇ ਨਾਲ ਜ਼ੁਲਮ ਕਰੋਗੇ ਉਹਦਾ ਇੱਟ ਦਾ ਜਵਾਬ ਪੱਥਰਾਂ ਨਾਲ ਆਊਗਾ। ਇਹ ਅਸੀਂ ਸ਼ਾਂਤਮਈ ਤਰੀਕੇ ਨਾਲ ਢੰਗ ਤਰੀਕੇ ਦੇ ਨਾਲ ਸੰਘਰਸ਼ ਕਰਦੇ ਹਾਂ। ਜਿਹੜੇ ਰਾਏ ਤੁਸੀਂ ਪਾਓਗੇ ਉਸੇ ਰਾਹ ਰਾਹੀਂ ਅਸੀਂ ਤੁਹਾਡਾ ਉਹਨਾਂ ਸ਼ਬਦਾਂ ਦੇ ਨਾਲ ਸਵਾਗਤ ਕਰਾਂਗੇ। ਆਪਣੀ ਰਾਖੀ ਜੀ ਕਰੋ ਤਿਆਰੀ ਇਕੱਠੀ ਹੋ ਕੇ ਜਨਤਾ ਸਾਰੀ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ। हरियाणा के करनाल च किसानों से हुए लाठीचार्ज तो बाद किसानों का गुस्सा वाधा दिखाई दे रहा है। हुण किसानों वालों करनाल के एस डी एम से 302 का परचा दर्ज करने की मांग की गई है। नाल ही किसान आगुआ ने कहा है कि गिरफ्तार किए गए किसानों तुरंत रिहा किया जाए तो जख्मियों का वधिया हस्पताल च मुफ्त इलाज करवाया जाए नहीं तो संघर्ष को होर तेज किया जाएगा। भारतीय किसान यूनियन एकता ग्राहां दा जिला प्रधान लखविंदर सिंह मंजियावाली असी लंबे समय तो मोर्चे दे विच लड़ाई लड़ रहे हैं ता कि जिहड़े सेंटर सरकार वल्लों लोक विरोधी कानून जिहड़े आ उह थोपे जा रहे लोकां ते कारपोरेट घराणियां दी सेवा दे विच जिहड़ी भुगत रही है सेंटर सरकार। असी इस मोर्चे नूं उन्ना चिर जारी रखांगे जिन्ना चिर लोक विरोधी कानून जिहड़े आ रद्द नहीं हुंदे किरत कानूनां च लोक विरोधी कीतियां सोधां वापस नहीं हुंदियां। असी बेनती करते हैं समूह भारत वासियों कि तगड़े होकर जोड़े मोर्चे लगे पंजाब दे विच दिल्ली दे विच उन्हां दे विच वध तो वध आपां हिस्सा पाईए। ये जिहड़ी कारपोरेट घराणियां की सेवा च लगी आ सेंटर सरकार इहदा जिहड़ा नक जिहड़ा आपां भन्नणा वा। इस करके भराओ तुहाडे सारिआं दी लोड़ आ तगड़े होकर इन्हां मोर्चिआं दे विच हिस्सा पाईए हर हालत विच कानून जिहड़ा रद्द करा के रहां। जिहड़ा खट्टर सरकार वल्लों परसों बहुत बड़ा जुल्म जिहड़ा किसानां ते ढाया गया उहदी सख्त शब्दां च निखेधी करदे हां ते साडी मंग है कि जिहड़ा जनरल डवैर वांगू हुक्म देंदा एस डी एम करनाल दा उहदे ते 302 दा जिहड़ा परचा दर्ज होना चाहीदा। साडे जिहड़े गिरफ्तार कीते किसान उहनां नूं तुरंत रिहा करना चाहीदा। जख्मियां दा जिहड़ा वधिया होस्पिटल दे विच फ्री जिहड़ा इलाज करना चाहीदा। ਇਹ ਸਾਡੀਆਂ ਮੰਗਾਂ ਜਿਹਨਾਂ 'ਚ ਲਾਗੂ ਨਹੀਂ ਕਰਦੀ ਸੈਂਟਰ ਆਪਣਾ ਹਰਿਆਣੇ ਦੀ ਸਰਕਾਰ ਉਹਨਾਂ 'ਚ ਸਾਡਾ ਜਿਹੜਾ ਮੋਰਚਾ ਇਹ ਜਾਰੀ ਰਹੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਮੀਟਿੰਗ ਚੱਲ ਰਹੀ ਹੈ ਸੰਯੁਕਤ ਮੋਰਚੇ ਦੀ ਇਸ ਹਰਿਆਣੇ ਸਰਕਾਰ ਦੇ ਖਿਲਾਫ ਜਿਹੜਾ ਉਹਨੇ ਕਿਸਾਨਾਂ ਦੀ ਜਬਰ ਢਾਇਆ ਉਹਦੇ ਸੰਘਰਸ਼ ਤਿੱਖਾ ਕਰਨ ਲਈ ਆਪਾਂ ਉਹ ਮੋਰਚੇ ਦੀ ਜਿਹੜੀ ਆ ਫੈਸਲਾ ਆਪਾਂ ਡੀਕਾਂਗੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਹਰਿਆਣੇ ਸਰਕਾਰ ਦਾ ਨੱਕ 'ਚ ਦਮ ਕਰ। ਮੈਂ ਸਤਨਾਮ ਸਿੰਘ ਬਲਾਕ ਪ੍ਰਧਾਨ ਕਾਦੀਆਂ ਕਿਸਾਨ ਯੂਨੀਅਨ ਏਕਤਾ ਗ੍ਰਾਹਾਂ ਦੇ ਅਤੇ ਅਸੀਂ ਅੱਜ ਜੋ ਖੱਟਰ ਸਰਕਾਰ ਨੇ ਹਰਿਆਣਾ ਸਰਕਾਰ ਨੇ ਸਾਡੇ ਕਿਸਾਨਾਂ 'ਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਗਟ ਕਰਦਿਆਂ ਅਤੇ ਜਿਹੜਾ ਜ਼ੁਲਮ ਢਾਇਆ ਉਹਦੀ ਸਖ਼ਤ ਨਿਖੇਧੀ ਕਰਦੇ ਹਾਂ। ਅੱਗੋਂ ਇਹ ਸਰਕਾਰ ਨੂੰ ਹਿੰਦੁਸਤਾਨ ਦੀ ਸਰਕਾਰ ਨੂੰ ਅਤੇ ਹਰਿਆਣੇ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਸ ਤਰ੍ਹਾਂ ਵੀ ਤੁਸੀਂ ਕਿਸਾਨਾਂ ਦੇ ਨਾਲ ਜ਼ੁਲਮ ਕਰੋਗੇ ਉਹਦਾ ਇੱਟ ਦਾ ਜਵਾਬ ਪੱਥਰਾਂ ਨਾਲ ਆਊਗਾ। ਅਤੇ ਅਸੀਂ ਸ਼ਾਂਤਮਈ ਤਰੀਕੇ ਨਾਲ ਢੰਗ ਤਰੀਕੇ ਦੇ ਨਾਲ ਸੰਘਰਸ਼ ਕਰਦਿਆਂ ਨੂੰ ਜਿਹੜੇ ਰਾਏ ਤੁਸੀਂ ਪਾਓਗੇ ਉਸੇ ਰਾਹ ਰਾਹੀਂ ਅਸੀਂ ਤੁਹਾਡਾ ਉਹਨਾਂ ਸ਼ਬਦਾਂ ਦੇ ਨਾਲ ਸਵਾਗਤ ਕਰਾਂਗੇ ਜਿਹੜਾ ਦਾ ਤੁਸੀਂ ਸਾਡੇ ਨਾਲ ਸੂਕ ਕਰੋਗੇ ਉਹਦਾ ਜਵਾਬ ਅਸੀਂ ਇੱਟ ਦਾ ਪੱਥਰ 'ਚ ਦੇਵਾਂਗੇ। ਅਤੇ ਸਰਕਾਰ ਨੂੰ ਚੇਤਾਵਨੀ ਆ ਅਤੇ ਬਾਕੀ ਜਿਹੜੇ ਸਾਡੇ ਕਿਸਾਨ ਜੁੱਦੀਆਂ ਸਾਂ ਜਥੇਬੰਦੀਆਂ ਨੇ ਉਹਨਾਂ ਨੂੰ ਬੇਨਤੀ ਆ ਕਿ ਜਦੋਂ ਵੀ ਕੋਈ ਸੰਯੁਕਤ ਮੋਰਚੇ ਵੱਲੋਂ ਕੋਈ ਕਾਲ ਆਉਂਦੀ ਆ ਤਾਂ ਸਾਰੇ ਕੰਮ ਛੱਡ ਕੇ ਵੱਧ ਚੜ੍ਹ ਕੇ ਇਕੱਠੇ ਹੋ ਕੇ ਇਸ ਸੰਘਰਸ਼ ਵਿੱਚ ਹਿੱਸਾ ਲੈ ਕੇ ਸਰਕਾਰ ਦਾ ਨਕਜਦਮ ਕਰਨ ਵਾਸਤੇ ਖੜ੍ਹੇ ਹੋ ਕੇ ਅਤੇ ਇਹ ਸਰਕਾਰ ਨੂੰ ਦੱਸ ਦਿਓ ਕਿ ਅਸੀਂ ਪੰਜਾਬੀ ਜਾਂ ਹਰਿਆਣੇ ਦੇ ਕਿਸਾਨ ਕੀ ਹਾਂ ਅਤੇ ਕੀ ਕਰ ਸਕਦੇ ਨਾ ਬੋਲ। ਮੈਂ ਦਲਜੀਤ ਸਿੰਘ ਚਿਤੌੜਗੜ੍ਹ ਭਾਰਤੀ ਕਿਸਾਨ ਜ਼ਿਲ੍ਹਾ ਜਨਰਲ ਸਕੱਤਰ ਜੋ ਸਾਡੇ ਕਿਸਾਨਾਂ 'ਤੇ ਹਰਿਆਣੇ ਸਰਕਾਰ ਵੱਲੋਂ ਜ਼ੁਲਮ ਢਾਇਆ ਗਿਆ ਉਸ ਗੱਲ ਦੀ ਅਸੀਂ ਕਰੜੇ ਸ਼ਬਦਾਂ 'ਚ ਨਿਖੇਧੀ ਕਰਦੇ ਕਿਉਂਕਿ ਇਹੋ ਜਿਹੀ ਪਾਪੀ ਸਰਕਾਰ ਜਿਹੜੀ ਆ ਜਾਂ ਪਾਪੀ ਸਰਕਾਰਾਂ ਮੌਕੇ 'ਤੇ ਆਉਂਦੀਆਂ ਨੇ ਅਤੇ ਕਿਸਾਨਾਂ 'ਤੇ ਮਜ਼ਦੂਰਾਂ 'ਤੇ ਜ਼ੁਲਮ ਢਾਉਂਦੀਆਂ ਨੇ ਕਿਰਤ ਕਰਨ ਵਾਲੇ ਲੋਕਾਂ 'ਤੇ
अपनी हकी मंगां वास्ते जिहड़े लोग लड़दे ने उन्हां दा जुल्म ढाया जांदा वा। ते अज जिहड़ी हरियाणा दी सरकार ने जो भी जुल्म साडे ते कीता वा असी उस जुल्म नूं सहि नहीं सकांगे। आउण वाले समें दे विच इन्हां सरकारां दे बरखिलाफ जिहड़ा भी इस मौके दे हाकम अफसर ने जिहड़े जिहड़े इन्हां ते कानूनी कारवाई बनदी आ उन्हां ते कीती जावे, क्योंकि आउण वाले समें च जे जो जथेबंदी संघर्ष लीकदी आ उस वध चढ़ के असी उच्च हिस्सा पावांगे। ते लोकां गड़ी बेनती करदे आ ਇਹ ਸੁਨਾਹ ਮਿਲਦਿਆਂ ਸਾਰ ਸਭ ਤੋਂ ਜ਼ਿਆਦਾ ਵੱਧ ਤੋਂ ਵੱਧ ਲੋਕ ਜਿਹੜੇ ਨੇ ਇੱਕ ਦੂਜੇ ਦੀ ਬਾਂਹ ਫੜ ਕੇ ਏਸ਼ੀਆ ਸੁਰੇਸ਼ ਹਿੱਸਾ ਲਓ। ਦੱਸਦੇ ਕਿ ਬੀਤੇ ਦਿਨੀ ਹਰਿਆਣਾ ਦੇ ਕਰਨਾਲ 'ਚ ਭਾਜਪਾ ਦਾ ਵਿਰੋਧ ਕਰ ਰਹੇ ਕਿਸਾਨਾਂ 'ਤੇ ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਕਈ ਕਿਸਾਨ ਜ਼ਖਮੀ ਹੋਏ ਸਨ, ਜਿਨ੍ਹਾਂ 'ਚੋਂ ਇੱਕ ਕਿਸਾਨ ਦੀ ਮੌਤ ਵੀ ਹੋ ਚੁੱਕੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਜਾ ਕੇ ਮਾਮਲਾ ਕੀ ਮੋੜ ਲੈਂਦਾ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਸਿੰਘ ਚਾਵਲਾ ਦੀ ਰਿਪੋਰਟ, D5 ਚੈਨਲ ਪੰਜਾਬੀ। D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ। ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ, ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 ਚੈਨਲ ਪੰਜਾਬੀ 'ਤੇ।